वाहिगुरू जी का खालसा वाहिगुरू जी की फतेह। दोस्तों मैं अमरदीप सिंह खालसा टर्बन कोच पटियाला। सो दोस्तों ਅੱਜ ਜੋ ਅਸੀਂ ਪੱਗ ਬੰਨ੍ਹ ਰਹੇ ਹਾਂ ਇਹ ਡਬਲ ਲੜੀ ਪੱਗ ਹੈ। ਇਸ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਜਿਸ ਟਾਈਮ ਅਸੀਂ ਪੱਗ ਬੰਨ੍ਹਦੇ ਹਾਂ ਤੇ ਸਾਡੀ ਪੱਗ ਬਹੁਤ ਖੂਬਸੂਰਤ ਆਉਂਦੀ ਹੈ, ਪਰ ਕਈ ਵਾਰੀ ਕੀ ਹੁੰਦਾ ਹੈ ਸਾਡੀ ਪੱਗ ਦਾ ਲੜ ਛੋਟਾ ਰਹਿ ਜਾਂਦਾ ਹੈ ਤੇ ਫਿਰ ਅਸੀਂ ਨਿਰਾਸ਼ ਹੋ ਜਾਂਦੇ ਹਾਂ। ਦੋਸਤੋ ਤੁਹਾਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ। ਜੋ ਇਸ ਵੀਡੀਓ ਵਿੱਚ ਤੁਹਾਨੂੰ ਤਰੀਕਾ ਦੱਸਾਂਗੇ ਉਸ ਤਰੀਕੇ ਰਾਹੀਂ ਤੁਸੀਂ ਉਸ ਪੱਗ ਨੂੰ ਉਸੇ ਟਾਈਮ ਹੀ ਪੂਰੀ ਕਰ ਸਕਦੇ ਹੋ। दोस्तों इस वीडियो में तुम देख सकते हो भी यह आसान तरीका किस तरह है। जिस टाइम असी पग बन्नते हैं बहुत सोहने सोहने लड़ लाउंदे हैं, पर हुंदा की है आखिर दे विच लास्ट लड़ छोटा रह जाता है। अक्सर ये कई जणिਆਂ ਨਾਲ ਹੁੰਦਾ पर इस दे विच तुहानूं निराश होने की जरूरत नहीं। बहुत ही घट टाइम दे विच छोटे ਜਿਹੇ आसान तरीके नाल असी इस दा हल कर सकते हैं, जिस विच साडा बहुता टाइम भी नहीं लगेगा। ਤੁਸੀਂ ਵੇਖ ਸਕਦੇ ਹੋ ਕਿ ਆਖਿਰ ਜੋ ਅਸੀਂ 6ਵਾਂ ਲੜ ਲਾਇਆ ਹੈ ਤੇ ਸਾਡਾ ਲੜ ਇੱਥੇ ਆ ਕੇ ਛੋਟਾ ਰਹਿ ਗਿਆ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਆਖਿਰ ਜੋ ਲੜ ਹੈ ਉਹ ਪਿਛਲੇ ਲੜ ਦੇ ਵਿੱਚ ਉਸ ਦਾ ਕੱਪੜਾ ਅੰਦਰ ਵੱਲ ਫੋਲਡ ਕਰ ਦੇਣਾ ਹੈ। ਫੋਲਡ ਇਸ ਢੰਗ ਨਾਲ ਕਰਨਾ ਹੈ ਕਿ ਉਸ ਕੱਪੜੇ ਦਾ ਪਤਾ ਨਾ ਲੱਗੇ ਕਿ ਉਹ ਕੱਪੜਾ ਕਿੱਥੇ ਫੋਲਡ ਹੋਇਆ ਹੈ। ਉਸ ਤੋਂ ਬਾਅਦ ਤੁਸੀਂ ਇਸ ਪੱਗ ਦੇ ਰੰਗ ਦਾ ਇੱਕ ਕੱਪੜਾ ਲੈ ਸਕਦੇ ਹੋ। ਜੇ ਕੱਪੜਾ ਤੁਹਾਡੇ ਕੋਲ ਅਵੇਲੇਬਲ ਨਹੀਂ ਤਾਂ ਉਸ ਰੰਗ ਦੀ 50 ਲੈ ਸਕਦੇ ਹੋ। ਅਸੀਂ ਇਸ ਪੱਗ ਦੇ ਵਿੱਚ 50 ਲਗਾ ਰਹੇ ਹਾਂ ਜਿਸ ਦਾ ਰੰਗ ਦਸਤਾਰ ਦੇ ਰੰਗ ਦੇ ਨਾਲ ਸੇਮ ਮੈਚ ਖਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਚੌੜੀ ਜਿਹੀ 50 ਹੈ, ਉਸ ਦਾ ਆਖਰੀ ਲੜ ਬਣਾਇਆ ਜਾ ਰਿਹਾ ਹੈ। ਦੋਸਤੋ ਮੌਕੇ ਤੇ ਤੁਸੀਂ ਇਸ 50 ਦਾ ਵੀ ਯੂਜ਼ ਕਰ ਸਕਦੇ ਹੋ ਜੋ ਆਖਰੀ ਲੜ ਦਾ ਕੰਮ ਕਰੇਗੀ। ਤੁਸੀਂ ਵੇਖ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਸੌਖੇ ਤਰੀਕੇ ਨਾਲ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਤੁਸੀਂ ਇਸ ਲੜ ਨੂੰ ਲਗਾ ਸਕਦੇ ਹੋ ਤੇ ਇਸ ਲੜ ਨੂੰ ਲਗਾਉਣ ਤੁਹਾਡਾ ਬਹੁਤਾ ਸਮਾਂ ਵੀ ਨਹੀਂ ਲੱਗੇਗਾ। दोस्तों पिछली साइड जो अंदर करनी है बहुत ध्यान नाल करनी है कि लड़ दा पता ना लगे। सो दोस्तों तुहानूं ये वीडियो किस तरह की लगी अपने विचार जरूर भेजो। वाहिगुरू जी का खालसा वाहिगुरू जी की फतेह।
जी का खालसा वाहिगुरू जी की फतेह। दोस्तों इस तरह की वीडियो तुसीं होर वेखना चाहुंदे हो तो बैल आइकन दबा के इस चैनल नूं सबसक्राइब करना ना भुलना। ते हाँ दोस्तों, ये वीडियो तुहानूं टर्बन दी किस तरह दी लगियां लाइक ते कमेंट करके सानूं जरूर दस्सिओ। असीं तुहाडे इस कमेंट दी वेट करांगे। वाहिगुरू जी का खालसा वाहिगुरू जी।